ਅੱਜ ਆਪਾਂ ਬਣਾਵਾਂਗੇ ਸਨੈਕਸ ਨਾਲ ਯਾਨੀ ਕਿ ਪਕੌੜੇ ਔਰ ਸਮੋਸਿਆਂ ਨਾਲ ਖਾਧੀਆਂ ਜਾਣ ਵਾਲੀਆਂ ਦੋ ਤਰ੍ਹਾਂ ਦੀਆਂ ਚਟਨੀਆਂ, ਇੱਕ ਤਿੱਖੀ ਤੇ ਚਟਪਟੀ ਚਟਨੀ ਤੇ ਦੂਸਰੀ ਮਿੱਠੀ ਚਟਨੀ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਪੰਜਾਬੀ ਵੈਜ ਮਸਾਲਾ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਤੇ ਆਓ ਪਹਿਲਾਂ ਗੁੜ ਔਰ ਇਮਲੀ ਦੀ ਮਿੱਠੀ ਚਟਨੀ ਬਣਾਉਣੀ ਸ਼ੁਰੂ ਕਰਦੇ ਹਾਂ। ਜਿਹਦੇ ਵਾਸਤੇ ਮੈਂ ਇੱਥੇ 100 ਗ੍ਰਾਮ ਇਮਲੀ ਲੈ ਕੇ ਤੇ ਇਹਨੂੰ 2.5 ਕੱਪ ਪਾਣੀ ਦੇ ਵਿੱਚ 2 ਤੋਂ 2.5 ਘੰਟੇ ਪਹਿਲਾਂ ਭਿਓ ਕੇ ਰੱਖ ਦਿੱਤਾ ਸੀ ਤੇ ਵਧੀਆ ਫੁੱਲ ਚੁੱਕੀ ਹੈ। ਆ ਦੇਖੋ। ਤੇ ਜੇ ਸਾਨੂੰ ਕਦੀ ਜਲਦੀ ਹੋਵੇ ਨਾ ਤੇ ਇਹਨੂੰ ਗਰਮ ਪਾਣੀ ਵਿੱਚ ਵੀ ਅੱਧਾ ਘੰਟਾ ਆਪਾਂ ਭਿਓ ਸਕਦੇ ਹਾਂ, ਜਾਂ ਪਾਣੀ ਦੇ ਮਤਲਬ ਗਰਮ ਪਾਣੀ ਕਰਕੇ ਨਾ ਉਹਦੇ ਵਿੱਚ ਡੋਬ ਦਈਏ ਤੇ ਛੇਤੀ ਫੁੱਲ ਜਾਂਦੀ ਹੈ। ਠੀਕ ਹੈ। ਤੇ ਇਹਨੂੰ ਹੁਣ ਹੱਥ ਨਾਲ ਪ੍ਰੈਸ ਕਰਦੇ ਹੋਏ ਇਮਲੀ ਦਾ ਪਲਪ ਕੱਢ ਲਵਾਂਗੇ ਆਪਾਂ। ਤੇ ਮੇਰੇ ਕੋਲ ਜਿਹੜੀ ਇਮਲੀ ਹੈ ਨਾ, ਇਹ ਬਿਨਾਂ ਗਿਟਕਾਂ ਵਾਲੀ ਹੈ, ਯਾਨੀ ਕਿ ਇਹਦੇ ਵਿੱਚ ਬੀਜ ਨਹੀਂ ਹੈਗੇ। ਤੇ ਇਸ ਕਰਕੇ ਇਹਨੂੰ ਆਪਾਂ ਮਿਕਸੀ ਵਿੱਚ ਵੀ ਚਲਾ ਸਕਦੇ ਹਾਂ ਪਾਣੀ ਸਮੇਤ। ਤੇ ਜੇ ਬੀਆਂ ਵਾਲੀ ਹੋਵੇ ਨਾ ਤੇ ਉਹ ਫਿਰ ਮਿਕਸੀ ਵਿੱਚ ਨਹੀਂ ਚਲਾਣੀ, ਉਹਨੂੰ ਹੱਥ ਨਾਲ ਮਲਦੇ ਹੋਏ ਚੰਗੀ ਤਰ੍ਹਾਂ ਆਪਾਂ ਮਤਲਬ ਚੰਗੀ ਤਰ੍ਹਾਂ ਪ੍ਰੈਸ ਕਰਦੇ ਹੋਏ ਇਹ ਇਮਲੀ ਦਾ ਪਲਪ ਜਿਹੜਾ ਵੱਖਰਾ ਵੱਖਰਾ ਕਰ ਲੈਣਾ ਹੈ, ਗਿਟਕਾਂ ਹੋਰ ਪਲਪ ਨੂੰ। ਤੇ ਹੱਥ ਨਾਲ ਚੰਗੀ ਤਰ੍ਹਾਂ ਮਲਣ ਤੋਂ ਬਾਅਦ ਨਾ ਹੁਣ ਆਪਾਂ ਇਹਨੂੰ ਇੱਕ ਛਾਨਣੀ ਨਾਲ ਛਾਣ ਲੈਣਾ ਹੈ। ਤੇ ਜਿਹੜੇ ਭਾਂਡੇ ਵਿੱਚ ਮੈਂ ਇਹਨਾਂ ਨੂੰ ਪਕਾਣਾ ਹੈ ਨਾ ਇਮਲੀ ਨੂੰ, ਮੈਂ ਉਸੇ ਭਾਂਡੇ ਵਿੱਚ ਛਾਣ ਰਹੀ ਹਾਂ। ਤੁਸੀਂ ਚਾਹੋ ਤਾਂ ਵੱਖਰੇ ਕਿਸੇ ਬਾਉਲ ਵਿੱਚ ਛਾਣ ਕੇ ਤੇ ਦੂਸਰੇ ਭਾਂਡੇ ਵਿੱਚ ਜਿਹਦੇ 'ਚ ਪਕਾਣਾ ਹੈ ਉਹਦੇ 'ਚ ਵੀ ਪਾ ਸਕਦੇ ਹੋ। ਤੇ ਛਾਨੀ ਦੇ ਵਿੱਚੋਂ ਜਿਹੜਾ ਪਲਪ ਹੈ ਇੱਕਦਮ ਤਾਂ ਨਿਕਲਣਾ ਨਹੀਂ ਹੈ ਗਾੜਾ ਹੋਣ ਕਰਕੇ, ਤੇ ਇਸ ਕਰਕੇ ਆਪਾਂ ਕਿਸੇ ਕੜਛੀ ਨਾਲ ਇਹਨੂੰ ਥੋੜੀ ਥੋੜੀ ਦੇਰ ਚਲਾਉਂਦੇ ਹੋਏ ਤੇ ਪਲਪ ਨੂੰ ਹੋ ਰਿਹਾ ਜਿਹੜੇ ਇਮਲੀ ਦੇ ਰੇਸ਼ੇ ਜੇ ਨੇ ਇਹਨਾਂ ਨੂੰ ਵੱਖਰਾ ਵੱਖਰਾ ਕਰ ਲਵਾਂਗੇ। ਜਿਹੜੇ ਇਮਲੀ 'ਚ ਰੇਸ਼ੇ ਤੇ ਛਿਲਕੇ ਜੇ ਹੁੰਦੇ ਨੇ ਜਾਂ ਜੇ ਕੋਈ ਗਿਟਕ ਵੀ ਹੋਵੇ ਤੇ ਉਹ ਸਭ ਅਲੱਗ ਹੋ ਜਾਣਗੀਆਂ। ਤੇ ਥੱਲੇ ਆਪਾਂ ਨੂੰ ਇੱਕਦਮ ਪਲੇਨ ਸਮੂਥ ਇਮਲੀ ਦਾ ਪਲਪ ਮਿਲ ਜਾਏਗਾ। ਤੇ ਇੱਥੇ ਵੇਖੋ ਜੀ, ਮੈਂ ਕੜਛੀ ਨਾਲ ਇਹਨੂੰ ਪ੍ਰੈਸ ਕਰਦੇ ਹੋਏ ਸਾਰਾ ਚੰਗੀ ਤਰ੍ਹਾਂ ਛਾਣ ਲਿਆ। ਤੇ ਇਹ ਜਿਹੜੇ ਛਾਨੀ 'ਚ ਉੱਪਰ ਰਹਿ ਗਏ ਨੇ, ਇਹ ਇਮਲੀ ਦੇ ਜਿਹੜੇ ਰੇਸ਼ੇ ਜੇ ਛਿਲਕੇ ਜੇ ਧਾਗੇ ਜੇ ਹੁੰਦੇ ਨੇ ਉਹ ਨੇ। ਤੇ ਇਹਨਾਂ ਨੂੰ ਆਪਾਂ ਵੱਖਰਾ ਕਰ ਦੇਵਾਂਗੇ ਹੁਣ, ਯਾਨੀ ਕਿ ਇਹਨੂੰ ਸੁੱਟ ਦੇਵਾਂਗੇ। ਤੇ ਇਹਨੂੰ ਹੁਣ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ ਤਾਂ ਕਿ ਇਹ ਜਿਹੜਾ ਵਿੱਚ ਗਾੜਾ ਹੋਰ ਪਤਲਾ ਹੁੰਦਾ ਨਾ ਸਾਰਾ ਇੱਕੋ ਜਿਹਾ ਹੋ ਜਾਵੇ, ਹੈ ਨਾ। ਤੇ ਇਹ ਹੁਣ ਵਧੀਆ ਜਿਹਾ ਸਮੂਥ ਇਮਲੀ ਦਾ ਪਲਪ ਸਾਡੇ ਕੋਲ ਤਿਆਰ ਹੈ। ਤੇ ਇਹਨੂੰ ਹੁਣ ਆਪਾਂ ਪਕਾਵਾਂਗੇ। ਤੇ ਪਕਾਉਣ ਵਾਸਤੇ ਇਹਨੂੰ ਹੁਣ ਆਪਾਂ ਗੈਸ ਤੇ ਚੜਾਵਾਂਗੇ। ਤੇ ਇਹ ਇਮਲੀ ਦਾ ਪਲਪ ਤੁਸੀਂ ਦੇਖ ਲਿਓ, ਜੇ ਤੁਹਾਨੂੰ ਗਾੜਾ ਲੱਗੇ ਨਾ ਤੇ ਇਹਦੇ 'ਚ ਥੋੜਾ ਜਿਹਾ ਪਾਣੀ ਅੱਧਾ ਕੁ ਕੱਪ ਹੋਰ ਪਾ ਸਕਦੇ ਹੋ। ਮੇਰੇ ਹਿਸਾਬ ਨਾਲ ਇਹ ਠੀਕ ਹੈ, ਇਸ ਕਰਕੇ ਮੈਂ ਇਹਦੇ ਵਿੱਚ ਪਾਣੀ ਹੋਰ ਨਹੀਂ ਪਾ ਰਹੀ ਹਾਂ। ਤੇ ਇਹਦੇ ਨਾਲ ਹੀ ਨਾ ਹੁਣ ਆਪਾਂ ਇਹਦੇ ਵਿੱਚ ਸਾਰੀਆਂ ਚੀਜ਼ਾਂ ਪਾ ਦੇਣੀਆਂ ਨੇ। ਕਿਹੜੀਆਂ ਕਿਹੜੀਆਂ ਪਾਣੀਆਂ ਹੁਣ ਮੈਂ ਤੁਹਾਨੂੰ ਦਿਖਾਨੀ ਆ। ਗੈਸ ਦੀ ਫਲੇਮ ਨੂੰ ਥੋੜਾ ਜਿਹਾ ਘੱਟ ਕਰ ਲਵਾਂਗੇ ਸਮਾਨ ਪਾਉਣ ਲੱਗਿਆਂ। ਤੇ ਫਿਰ ਇਹਦੇ ਵਿੱਚ ਪਾਵਾਂਗੇ 150 ਗ੍ਰਾਮ ਗੁੜ। ਤੇ ਗੁੜ ਨੂੰ ਮੈਂ ਛੋਟਾ ਛੋਟਾ ਕੁੱਟ ਲਿਆ। ਤੇ ਅੱਜ ਜਿਹੜੀ ਮੈਂ ਇਮਲੀ ਦੀ ਚਟਨੀ ਬਣਾ ਰਹੀ ਹਾਂ ਪੂਰੇ ਗੁੜ ਨਾਲ ਹੀ ਬਣਾ ਰਹੀ ਹਾਂ। ਤੁਸੀਂ ਇਹਨੂੰ ਚੀਨੀ ਨਾਲ ਵੀ ਬਣਾ ਸਕਦੇ ਹੋ। ਜੇ ਚੀਨੀ ਹੈ ਪਾਓਗੇ ਨਾ ਤੇ ਥੋੜੀ ਜਿਹੀ ਘੱਟ ਪਾ ਲਿਓ, ਯਾਨੀ ਕਿ 150 ਗ੍ਰਾਮ ਗੁੜ ਹੈ। 100 ਗ੍ਰਾਮ ਇਮਲੀ ਵਿੱਚ ਮੈਂ 150 ਗ੍ਰਾਮ ਗੁੜ ਪਾਇਆ ਹੈ। ਤੇ ਜੇ ਚੀਨੀ ਪਾਓ ਤੇ ਥੋੜੀ ਜਿਹੀ ਘੱਟ ਪਾ ਲਿਓ। ਤੇ ਇਹ ਚਟਨੀ ਨਾ ਅੱਧਾ ਗੁੜ ਔਰ ਚੀਨੀ ਦੋਨਾਂ ਨਾਲ ਮਿਲਾ ਕੇ ਵੀ ਬਣ ਜਾਂਦੀ ਹੈ। ਤੇ ਜੇ ਗੁੜ ਔਰ ਚੀਨੀ ਦੋਨੋਂ ਪਾਣੀ ਹੈ ਨਾ ਤੇ 100 ਗ੍ਰਾਮ ਗੁੜ ਪਾਓ ਤੇ 50 ਗ੍ਰਾਮ ਚੀਨੀ ਪਾਓ। ਤੇ ਦੋਨਾਂ ਚੀਜ਼ਾਂ ਨਾਲ ਹੀ, ਚੀਨੀ ਨਾਲ ਗੁੜ ਨਾਲ, ਔਰ ਕੋਈ ਵੀ ਮਤਲਬ ਕਿ ਦੋਨੋਂ ਚੀਜ਼ਾਂ ਇਕੱਠੀਆਂ ਵੀ ਪਾ ਸਕਦੇ ਹੋ ਤੇ ਵੱਖਰੀਆਂ ਵੱਖਰੀਆਂ ਵੀ ਪਾ ਸਕਦੇ ਹੋ। ਤੇ ਸਾਰਿਆਂ ਨਾਲ ਹੀ ਇਹ ਚਟਨੀ ਬਹੁਤ ਹੀ ਸਵਾਦ ਔਰ ਮਿੱਠੀ ਬਣਦੀ ਹੈ, ਬਹੁਤ ਹੀ ਵਧੀਆ। ਤੇ ਜਿਹੜੇ ਇਹ 'ਚ ਮਸਾਲੇ ਪਾਣੇ ਨੇ ਨਾ, ਲੂਣ ਮਿਰਚ ਮਸਾਲੇ, ਉਹ ਵੀ ਮੈਂ ਨਾਲ ਹੀ ਪਾਉਣ ਲੱਗੀ ਹਾਂ। ਅੱਧਾ ਚਮਚ ਪਾਵਾਂਗੇ ਆਪਾਂ ਲੂਣ ਦਾ, ਤੇ ਅੱਧਾ ਕੁ ਚਮਚ ਹੀ ਪਾਵਾਂਗੇ ਕਾਲਾ ਲੂਣ, ਬਹੁਤ ਥੋੜੀ ਜਿਹੀ ਪਾਵਾਂਗੇ ਲਾਲ ਮਿਰਚੀ, ਇਹ ਚੌਥੇ ਕੁ ਚਮਚ ਤੋਂ ਵੀ ਘੱਟ ਹੈ। ਅੱਧਾ ਚਮਚ ਪਾਵਾਂਗੇ ਭੁੰਨਿਆ ਹੋਇਆ ਜੀਰਾ ਪਾਊਡਰ, ਇਹਦਾ ਸਵਾਦ ਚਟਨੀ 'ਚ ਬਹੁਤ ਵਧੀਆ ਆਉਂਦਾ ਹੈ, ਜ਼ਰੂਰ ਪਾਇਓ। ਤੇ ਚਮਚ ਦਾ ਚੌਥਾ ਹਿੱਸਾ ਇਹਦੇ ਵਿੱਚ ਪਾਵਾਂਗੇ ਪੀਸੀ ਹੋਈ ਸੁੰਡ, ਯਾਨੀ ਕਿ ਸੁੰਡ ਪਾਊਡਰ। ਤੇ ਸਾਰੀਆਂ ਚੀਜ਼ਾਂ ਨੂੰ ਆਪਾਂ ਹੁਣ ਕਰ ਦੇਵਾਂਗੇ ਮਿਕਸ। ਤੇ ਇਹ ਸੁੰਡ ਪਾਊਡਰ ਪਾਉਣ ਕਰਕੇ ਹੀ ਨਾ ਇਹਨੂੰ ਕਈ ਲੋਕ ਸੌਂਠ ਵੀ ਕਹਿੰਦੇ ਨੇ, ਹਿੰਦੀ ਵਿੱਚ ਕਹਿੰਦੇ ਨੇ ਨਾ ਮਿੱਠੀ ਚਟਨੀ ਨੂੰ ਸੌਂਠ, ਕਿਉਂਕਿ ਇਹਦੇ ਵਿੱਚ ਸੁੰਡ ਜਿਹੜੀ ਹੈ ਨਾ ਉਹ ਕਾਫੀ ਸਾਰੀ ਪੈਂਦੀ ਹੈ। ਪਰ ਮੈਂ ਥੋੜਾ ਗਰਮੀ ਦਾ ਮੌਸਮ ਹੈ ਇਸ ਕਰਕੇ ਥੋੜੀ ਜਿਹੀ ਘੱਟ ਪਾਈ ਹੈ। ਤੇ ਸਰਦੀਆਂ ਦਾ ਮੌਸਮ ਹੋਵੇ ਤੇ ਭਾਵੇਂ ਅੱਧਾ ਕੁ ਚਮਚ ਤੱਕ ਵੀ ਪਾ ਸਕਦੇ ਹੋ। ਇਹਦਾ ਸਵਾਦ ਬਹੁਤ ਹੀ ਵਧੀਆ ਆਉਂਦਾ ਹੈ ਚਟਨੀ 'ਚ। ਤੇ ਇੱਥੇ ਦੇਖੋ ਹੁਣ ਇਹ ਥੋੜਾ ਜਿਹਾ ਰੰਗ ਜਿਵੇਂ ਆਪਾਂ ਨੂੰ ਡਾਰਕ ਡਾਰਕ ਜਿਹਾ ਲੱਗਦਾ ਪਿਆ ਨਾ, ਤੇ ਵਧੀਆ ਜਿਹਾ ਰੰਗ ਦੇਣ ਵਾਸਤੇ ਨਾ ਬਾਜ਼ਾਰ ਵਾਲੇ ਜਿਹੜੇ ਹੁੰਦੇ ਨੇ ਇਹਦੇ ਵਿੱਚ ਪਾ ਦਿੰਦੇ ਨੇ ਫੂਡ ਕਲਰ, ਜਿਹੜਾ ਲਾਲ ਜਿਹਾ ਰੰਗ ਹੁੰਦਾ ਹੈ। ਤੇ ਆਪਾਂ ਉਹ ਨਹੀਂ ਪਾਣਾ, ਠੀਕ ਹੈ। ਆਪਾਂ ਇਹਦੇ ਵਿੱਚ ਪਾਵਾਂਗੇ ਥੋੜੀ ਜਿਹੀ ਦੇਗੀ ਮਿਰਚ, ਯਾਨੀ ਕਿ ਕਸ਼ਮੀਰੀ ਲਾਲ ਮਿਰਚੀ ਪਾਊਡਰ, ਉਹਦੇ ਨਾਲ ਵੀ ਇਹਦਾ ਰੰਗ ਬਹੁਤ ਹੀ ਵਧੀਆ ਹੋ ਜਾਏਗਾ। ਤੇ ਚਮਚ ਦਾ ਚੌਥਾ ਹਿੱਸਾ ਮੈਂ ਇਹਦੇ ਵਿੱਚ ਕਸ਼ਮੀਰੀ ਲਾਲ ਮਿਰਚ ਪਾਊਡਰ ਪਾਉਣ ਲੱਗੀ ਹਾਂ। ਇਹਦੇ ਨਾਲ ਕਲਰ ਤੇ ਫਰਕ ਪਏਗਾ, ਸਵਾਦ ਵਿੱਚ ਕੋਈ ਫਰਕ ਨਹੀਂ ਪਏਗਾ। ਜੇ ਤੁਸੀਂ ਚਾਹੋ ਤਾਂ ਇਹਨੂੰ ਸਕਿਪ ਵੀ ਕਰ ਸਕਦੇ ਹੋ। ਤੇ ਦੇਖੋ ਇਹ ਪਾਣ ਨਾਲ ਥੋੜਾ ਥੋੜਾ ਜਿਹਾ ਰੰਗ ਬਦਲ ਗਿਆ ਨਾ, ਬਸ ਉਹ ਥੋੜਾ ਜਿਹਾ ਅੱਛਾ ਜਿਹਾ ਕਲਰ ਹੋ ਜਾਂਦਾ ਹੈ, ਗਾੜੇ ਗਾੜੇ ਕਾਲੇ ਕਾਲੇ ਰੰਗ ਤੋਂ ਹਟ ਕੇ। ਤੇ ਫਿਰ ਥੋੜੀ ਜਿਹੜੀ ਚਟਨੀ ਉਹ ਵੇਖਣ 'ਚ ਵਧੀਆ ਲੱਗਦੀ ਹੈ, ਵੇਖਣ 'ਚ ਵਧੀਆ ਲੱਗਦੀ ਫਿਰ ਖਾਣ ਨੂੰ ਵੀ ਜੀ ਕਰਦਾ ਹੈ। ਤੇ ਹੁਣ ਇਹ ਸਾਰੀਆਂ ਚੀਜ਼ਾਂ ਨੂੰ ਮੈਂ ਇੱਕਦਮ ਸਾਰਾ ਇੱਕ ਮਤਲਬ ਕਿ ਇਕੱਠਾ ਹੀ ਇਹਦੇ ਵਿੱਚ ਪਾ ਦਿੱਤਾ ਹੈ। ਤੇ ਹੁਣ ਇਕੱਠਾ ਹੀ ਆਪਾਂ ਇਹਨਾਂ ਨੂੰ ਰਿੰਨ੍ਹਦੇ ਰਹਿਣਾ ਹੈ। ਗੈਸ ਦੀ ਫਲੇਮ ਨੂੰ ਆਪਾਂ ਹੁਣ ਕਰ ਲਵਾਂਗੇ ਤੇਜ਼, ਤੇ ਤੇਜ਼ ਗੈਸ ਤੇ
ਇਹਨੂੰ ਗਾੜੀ ਹੋਣ ਤੱਕ ਆਪਾਂ ਪਕਾ ਲੈਣਾ ਹੈ। ਤੇ ਹੁਣ ਤੁਸੀਂ ਇੱਥੇ ਵੇਖ ਸਕਦੇ ਹੋ ਕਿ ਇਹ ਪਹਿਲੇ ਨਾਲੋਂ ਕਿੰਨੀ ਗਾੜੀ ਹੋ ਗਈ ਹੈ ਹਨਾ। ਤੇ ਇਹਨੂੰ ਆਪਾਂ ਗਾੜੀ ਹੋਣ ਤੱਕ ਹੀ ਪਕਾਣਾ ਹੈ। ਤੇ ਮੈਨੂੰ 5 ਮਿੰਟ ਲੱਗੇ ਨੇ ਇਹਨੂੰ ਰਿੰਨ ਕੇ ਗਾੜੀ ਕਰਨ 'ਚ, ਯਾਨੀ ਕਿ ਪਕਾਉਣ ਵਿੱਚ। ਤੇ ਇਹ ਬਹੁਤ ਹੀ ਗਾੜੀ ਹੋ ਗਈ ਹੈ ਪਹਿਲੇ ਨਾਲੋਂ, ਤੇ ਇਹ ਠੰਡੀ ਹੋ ਕੇ ਹਜੇ ਹੋਰ ਗਾੜੀ ਹੋਏਗੀ। ਇਸ ਕਰਕੇ ਥੋੜੀ ਜਿਹੀ ਗੁੰਜਾਇਸ਼ ਰੱਖ ਕੇ, ਯਾਨੀ ਕਿ ਗਾੜੀ ਹੋਣ ਦੀ ਗੁੰਜਾਇਸ਼ ਰੱਖ ਕੇ ਹੀ ਇਹਨੂੰ ਪਕਾਓ। ਤੇ ਇੰਨੀ ਗਾੜੀ ਕਰਨ ਤੋਂ ਬਾਅਦ ਹੀ ਹੁਣ ਮੈਂ ਗੈਸ ਦੀ ਫਲੇਮ ਨੂੰ ਇੱਥੇ ਬੰਦ ਕਰਨ ਲੱਗੀ ਹਾਂ, ਕਿਉਂਕਿ ਇਹ ਥੋੜੀ ਜਿਹੀ ਠੰਡੀ ਹੋਏਗੀ ਨਾ ਤੇ ਹੋਰ ਗਾੜੀ ਹੋ ਜਾਏਗੀ। ਮੈਂ ਥੋੜੀ ਜਿਹੀ ਦੇਰ ਬਾਅਦ ਤੁਹਾਨੂੰ ਦਿਖਾਉਂਦੀ ਹਾਂ ਠੰਡੀ ਹੋਣ ਤੋਂ ਬਾਅਦ ਕਿ ਇਹਦੇ ਵਿੱਚ ਕਿੰਨਾ ਫਰਕ ਪੈ ਗਿਆ। ਤੇ ਠੰਡੀ ਹੋਣ ਤੋਂ ਬਾਅਦ ਵੇਖੋ ਜੀ, ਇਹ ਚਟਨੀ ਜਿਹੜੀ ਹੈ ਨਾ ਪਹਿਲੇ ਤੋਂ ਵੀ ਕਾਫੀ ਗਾੜੀ ਹੋ ਗਈ ਹੈ। ਤੇ ਇਸ ਤਰ੍ਹਾਂ ਹੱਥ ਵਿੱਚ ਲੈ ਕੇ ਨਾ, ਜਿਵੇਂ ਆਪਾਂ ਇੱਕ ਤਾਰ ਦੀ ਚਾਸ਼ਨੀ ਚੈੱਕ ਕਰਦੇ ਹਾਂ, ਇਸ ਤਰ੍ਹਾਂ ਜੇ ਇੱਕ ਤਾਰ ਬਣਨ ਲੱਗ ਪਏ ਨਾ ਤੇ ਫਿਰ ਸਾਡੀ ਚਟਨੀ ਜਿਹੜੀ ਹੈ ਨਾ ਚੰਗੀ ਤਰ੍ਹਾਂ ਪੱਕੀ ਹੋਈ ਹੈ। ਠੀਕ ਹੈ ਜੀ। ਤੇ ਇਹ ਦੇਖੋ ਘਰ ਵਿੱਚ ਹੀ ਬਹੁਤ ਹੀ ਵਧੀਆ ਇੱਕਦਮ ਹਾਈਜੀਨਿਕ ਤਰੀਕੇ ਨਾਲ ਆਪਾਂ ਇੱਕਦਮ ਗਾੜੀ ਚਟਨੀ ਬਣਾਈ ਹੈ, ਬਹੁਤ ਹੀ ਵਧੀਆ ਤਰੀਕੇ ਨਾਲ। ਤੁਸੀਂ ਵੇਖੋ ਬਣ ਕਿੰਨੀ ਛੇਤੀ ਗਈ ਹੈ। ਬਸ ਸਾਰੇ ਮਸਾਲੇ ਪਾਏ, ਰਿੰਨ ਲਿਆ ਤੇ ਚਟਨੀ ਤਿਆਰ। ਬਾਰ-ਬਾਰ ਮਸਾਲੇ ਪਾਉਣ ਦਾ ਝੰਜਟ ਹੀ ਨਹੀਂ ਹੈ। ਬਿਨਾ ਕਲਰ, ਬਿਨਾ ਅਰਾਰੋਟ ਔਰ ਬਿਨਾ ਪ੍ਰੀਜ਼ਰਵੇਟਿਵ ਤੋਂ ਇਹ ਗੁੜ ਔਰ ਇਮਲੀ ਦੀ ਬਹੁਤ ਹੀ ਵਧੀਆ ਖੱਟੀ ਮਿੱਠੀ ਚਟਨੀ ਬਣ ਕੇ ਤਿਆਰ ਹੈ। ਇਹ ਚਟਨੀ ਦੇ ਨਾਲ ਪਕੌੜੇ ਖਾਓ, ਸਮੋਸੇ ਖਾਓ, ਭਾਵੇਂ ਇਹਨੂੰ ਦਹੀਂ ਭੱਲਿਆਂ 'ਚ ਪਾ ਕੇ ਖਾਓ ਤੇ ਭਾਵੇਂ ਖਾਓ ਭੇਲ 'ਚ ਪਾ ਕੇ। ਇਹ ਚਟਨੀ ਤੋਂ ਬਿਨਾਂ ਨਾ ਸਾਰੀ ਚਾਟ ਜਿਹੜੀ ਹੈ ਨਾ ਉਹ ਪੂਰੀ ਨਹੀਂ ਹੁੰਦੀ। ਚਾਟ ਦਾ ਸਵਾਦ ਨਾ ਮਜ਼ਾ ਹੀ ਨਹੀਂ ਆਉਂਦਾ। ਤੇ ਇਮਲੀ ਦੀ ਖੱਟੀ ਮਿੱਠੀ ਚਟਨੀ ਨੂੰ ਤੁਸੀਂ ਵੀ ਇਸ ਤਰੀਕੇ ਨਾਲ ਬਣਾਓ, ਤੁਹਾਨੂੰ ਬਹੁਤ ਹੀ ਪਸੰਦ ਆਏਗੀ। ਤੇ ਬੇਸਿਕ ਚਟਨੀ ਤੇ ਇੱਕਦਮ ਤਿਆਰ ਹੈ ਜੀ। ਇਹਨੂੰ ਬਣਾ ਕੇ ਇਸ ਤਰ੍ਹਾਂ ਹੀ ਫ੍ਰਿਜ ਵਿੱਚ ਸਟੋਰ ਕਰਕੇ ਰੱਖ ਲਵੋ। ਤੇ ਜੇ ਇਹਨੂੰ ਸਰਵ ਕਰਨ ਲੱਗਿਆ ਇਹਦੇ ਵਿੱਚ ਕਾਜੂ ਕਿਸ਼ਮਿਸ਼ ਵਗੈਰਾ ਪਾਣਾ ਹੋਵੇ ਨਾ ਤੇ ਹੋਰ ਵੀ ਜ਼ਿਆਦਾ ਸਵਾਦ ਆ ਜਾਂਦਾ ਹੈ। ਤੇ ਦਹੀਂ ਭੱਲਿਆਂ ਵਿੱਚ ਖਾਣੀ ਹੋਵੇ ਨਾ ਪਾ ਕੇ, ਤੇ ਇਹਦੇ ਵਿੱਚ ਕਾਜੂ ਕਿਸ਼ਮਿਸ਼, ਛੁਹਾਰੇ, ਕੇਲੇ ਇਹ ਸਭ ਪਾਓ, ਹੋਰ ਵੀ ਜ਼ਿਆਦਾ ਸਵਾਦ ਆ ਜਾਂਦਾ ਹੈ। ਤੇ ਜਿਸ ਤਰ੍ਹਾਂ ਮੈਂ ਦੱਸ ਰਹੀ ਸੀ ਸਰਵ ਕਰਨ ਲੱਗਿਆ ਇਹਦੇ ਵਿੱਚ ਪਾਓ ਥੋੜੀ ਜਿਹੀ ਸੌਂਗੀ, ਯਾਨੀ ਕਿ ਕਿਸ਼ਮਿਸ਼, ਥੋੜੇ ਜਿਹੇ ਅੰਗੂਰ, ਮਗਜ਼ ਵੀ ਪਾ ਸਕਦੇ ਹੋ, ਕੇਲੇ ਵੀ ਪਾ ਸਕਦੇ ਹੋ, ਤੇ ਥੋੜੇ ਜਿਹੇ ਕੱਟੇ ਹੋਏ ਛੁਹਾਰੇ ਵੀ ਪਾਓ। ਛੁਹਾਰੇ ਨੂੰ ਮੈਂ ਥੋੜੀ ਦੇਰ ਭਿਉਂ ਕੇ ਤੇ ਫਿਰ ਬਰੀਕ ਬਰੀਕ ਕੱਟ ਲਿਆ। ਤੇ ਇਸ ਤਰ੍ਹਾਂ ਸਾਰੇ ਮੇਵੇ ਔਰ ਫਰੂਟਸ ਪਾ ਕੇ ਖਾਓ ਨਾ ਤੇ ਇਹ ਚਟਨੀ ਹੋਰ ਵੀ ਜ਼ਿਆਦਾ ਸਵਾਦ ਲੱਗਦੀ ਹੈ। ਤੇ ਇਹਨੂੰ ਤੁਸੀਂ ਇੰਜੋਏ ਕਰੋ। ਤੇ ਜਦੋਂ ਚਟਨੀ ਚੰਗੀ ਤਰ੍ਹਾਂ ਠੰਡੀ ਹੋ ਜਾਏਗੀ ਨਾ ਤੇ ਇਹਨੂੰ ਕਿਸੇ ਵੀ ਡੱਬੇ 'ਚ, ਕੰਟੇਨਰ 'ਚ ਜਾਂ ਜਾਰ ਵਿੱਚ ਇੱਕਦਮ ਸੁੱਕੇ ਤੇ ਸਾਫ਼ ਕੰਟੇਨਰ ਵਿੱਚ ਭਰ ਕੇ ਫ੍ਰਿਜ ਵਿੱਚ ਸਟੋਰ ਕਰਕੇ ਰੱਖੋ। ਤੇ ਜਦੋਂ ਜੀ ਕਰੇ ਉਦੋਂ ਇਹਨੂੰ ਪਕੌੜਿਆਂ ਨਾਲ, ਸਮੋਸਿਆਂ ਨਾਲ, ਕਿਸੇ ਵੀ ਚੀਜ਼ ਨਾਲ ਖਾਓ। ਇਹ 3 ਤੋਂ 4 ਮਹੀਨੇ ਤੱਕ ਖਰਾਬ ਨਹੀਂ ਹੋਏਗੀ, ਵਧੀਆ ਸਟੋਰ ਰਹਿੰਦੀ ਹੈ। ਤੇ ਹੁਣ ਆਪਾਂ ਬਣਾਵਾਂਗੇ ਤਿੱਖੀ ਤੇ ਚਟਪਟੀ ਹਰੀ ਚਟਨੀ, ਜਿਹਦੇ ਵਾਸਤੇ ਮੈਂ ਇੱਥੇ ਇੱਕ ਮਿਕਸੀ ਦਾ ਜਾਰ ਲਿਆ ਹੈ ਤੇ ਉਹਦੇ ਵਿੱਚ ਪਾਵਾਂਗੇ 1 ਕੱਪ ਕੱਟਿਆ ਹੋਇਆ ਧੋਤਾ ਹੋਇਆ ਧਨੀਆ। ਤੇ ਇੱਥੇ ਮੈਂ ਧਨੀਏ ਦੀਆਂ ਜਿਹੜੀਆਂ ਸਖਤ ਸਖਤ ਡੰਡੀਆਂ ਨੇ ਉਹ ਲਾ ਦਿੱਤੀਆਂ ਨੇ ਤੇ ਕੂਲੀਆਂ ਕੂਲੀਆਂ ਨਾਲ ਰਹਿਣ ਦਿੱਤੀਆਂ ਨੇ। ਤੇ 1 ਕੱਪ ਧਨੀਏ ਦੇ ਨਾਲ ਹੀ ਇਹਦੇ ਵਿੱਚ ਪਾਵਾਂਗੇ ਅੱਧਾ ਕੱਪ ਪੁਦੀਨੇ ਦੀਆਂ ਪੱਤੀਆਂ। ਇਹ ਪੱਤੀਆਂ ਤੋੜ ਲਈਆਂ ਤੇ ਇਹਨਾਂ ਨੂੰ ਮੈਂ ਚੰਗੀ ਤਰ੍ਹਾਂ ਧੋ ਲਿਆ ਤੇ ਇਹਨਾਂ ਨੂੰ ਧਨੀਏ ਦੇ ਨਾਲ ਹੀ ਮਿਕਸੀ ਦੇ ਜਾਰ ਵਿੱਚ ਪਾ ਦੇਣਾ ਹੈ। ਨਾਲ ਹੀ ਪਾਵਾਂਗੇ 3-4 ਤੁਰੀਆਂ ਲਸਣ ਦੀਆਂ ਤੇ 1 ਇੰਚ ਅਦਰਕ। ਤੇ ਲਸਣ ਦਾ ਸਵਾਦ ਚਟਨੀ ਵਿੱਚ ਬਹੁਤ ਹੀ ਵਧੀਆ ਆਉਂਦਾ ਹੈ, ਇਹਨੂੰ ਜ਼ਰੂਰ ਪਾਇਓ। ਤੇ ਥੋੜੀ ਜੀ ਇਹ 2 ਕੁ ਟੁਕੜੇ ਪਾਵਾਂਗੇ ਆਪਾਂ ਸ਼ਿਮਲਾ ਮਿਰਚਾਂ ਦੇ, ਇਹਦਾ ਸਵਾਦ ਵੀ ਬਹੁਤ ਵਧੀਆ ਆਉਂਦਾ ਇਸ ਚਟਨੀ ਦੇ ਵਿੱਚ। ਤੇ ਚਟਨੀ ਨੂੰ ਵਧੀਆ ਜਿਹਾ ਟੈਕਸਚਰ ਦੇਣ ਵਾਸਤੇ ਔਰ ਗਾੜੀ ਬਣਾਉਣ ਵਾਸਤੇ ਮੈਂ ਇਹਦੇ ਵਿੱਚ ਪਾਉਣ ਲੱਗੀ ਹਾਂ 3 ਤੋਂ 4 ਵੱਡੇ ਚਮਚ ਇਹ ਜਿਹੜੀ ਬੂੰਦੀ ਹੁੰਦੀ ਹੈ ਨਾ ਦਹੀਂ 'ਚ ਪਾਉਣ ਵਾਲੀ, ਰਾਇਤੇ 'ਚ ਪਾਉਣ ਵਾਲੀ, ਉਹ। ਤੇ ਇਹਦੀ ਜਗ੍ਹਾ ਨਾ ਤੁਸੀਂ ਨਮਕੀਨ ਸੇਵੀਆਂ ਵੀ ਪਾ ਸਕਦੇ ਹੋ, ਜਿਹਨੂੰ ਆਪਾਂ ਭੁਜੀਆ ਕਹਿੰਦੇ ਆ। ਤੇ ਜਾਂ ਫਿਰ ਉਹਦੇ ਵਿੱਚ ਮੂੰਗਫਲੀ ਵੀ ਪਾ ਸਕਦੇ ਹੋ, ਜਿਹੜੀ ਭੁੱਜੀ ਹੋਈ ਮੂੰਗਫਲੀ ਹੁੰਦੀ ਹੈ, ਜਾਂ ਭੁੱਜੇ ਹੋਏ ਛੋਲੇ ਵੀ ਪਾ ਸਕਦੇ ਹੋ। ਇਹ 3-4 ਆਪਸ਼ਨ ਨੇ, ਇਹਦੇ ਵਿੱਚ ਜਿਹੜੀ ਚੀਜ਼ ਘਰ ਵਿੱਚ ਤੁਹਾਡੇ ਕੋਲ ਹੋਵੇ ਉਹ ਪਾ ਸਕਦੇ ਹੋ। ਬੂੰਦੀ ਅਕਸਰ ਘਰ ਵਿੱਚ ਹੁੰਦੀ ਹੈ, ਇਸ ਕਰਕੇ ਮੈਂ ਬੂੰਦੀ ਪਾ ਦਿੱਤੀ ਹੈ। ਤੇ ਇਹ ਚਟਨੀ ਨੂੰ ਚਟਪਟਾ ਸਵਾਦ ਦੇਣ ਵਾਸਤੇ 1 ਨਿੰਬੂ ਦਾ ਰਸ ਵੀ ਪਾਵਾਂਗੇ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਅੱਧਾ ਚਮਚ ਕਾਲਾ ਲੂਣ ਤੇ ਚਮਚ ਦਾ ਚੌਥਾ ਹਿੱਸਾ ਲੂਣ, ਜਿਹੜਾ ਨਾਰਮਲ ਲੂਣ ਹੁੰਦਾ ਚਿੱਟਾ ਵਾਲਾ। ਤੇ ਚਮਚ ਦਾ ਚੌਥਾ ਹਿੱਸਾ ਪਾਵਾਂਗੇ ਭੁੱਜਿਆ ਹੋਇਆ ਜੀਰਾ ਪਾਊਡਰ, ਇਹਦਾ ਸਵਾਦ ਚਟਨੀ 'ਚ ਬਹੁਤ ਵਧੀਆ ਆਉਂਦਾ ਹੈ। ਤੇ ਨਾਲ ਹੀ ਪਾਵਾਂਗੇ ਅੱਧਾ ਚਮਚ ਪੀਸਿਆ ਹੋਇਆ ਅਨਾਰਦਾਨਾ, ਇਹਨੂੰ ਜ਼ਰੂਰ ਪਾਇਓ ਚਟਨੀ 'ਚ। ਪੀਸਿਆ ਹੋਇਆ ਅਨਾਰਦਾਨਾ ਨਹੀਂ ਹੈਗਾ ਨਾ ਤੇ ਸਾਬਤ ਅਨਾਰਦਾਨਾ ਪਾ ਲਓ, ਉਹ ਨਾਲ ਹੀ ਪੀਸਿਆ ਜਾਏਗਾ। ਤੇ ਚਟਨੀ ਨੂੰ ਪੀਸਣ ਵਾਸਤੇ ਪਾਣੀ ਦੀ ਜਗ੍ਹਾ ਆਪਾਂ ਇਹਦੇ ਵਿੱਚ ਪਾਵਾਂਗੇ 4 ਤੋਂ 5 ਪੀਸ ਬਰਫ਼ ਦੇ। ਠੀਕ ਹੈ, ਇਹਦੇ ਵਿੱਚ ਜਾਂ ਤੇ ਬਿਲਕੁਲ ਠੰਡਾ ਪਾਣੀ ਪਾਵਾਂਗੇ ਜਾਂ ਬਰਫ਼ ਪਾਵਾਂਗੇ। ਇਹਦੇ ਨਾਲ ਕੀ ਹੈ, ਚਟਨੀ ਦਾ ਕਲਰ ਜਿਹੜਾ ਹੈ ਉਹ ਹਰਾ ਹੀ ਰਹੇਗਾ। ਕਿਉਂਕਿ ਜਦੋਂ ਆਪਾਂ ਮਿਕਸੀ ਚਲਾਉਂਦੇ ਆ ਨਾ ਤੇ ਇਹ ਜੱਗ ਜਿਹੜਾ ਹੈ ਗਰਮ ਹੋ ਜਾਂਦਾ ਹੈ। ਗਰਮ ਹੋਣ ਨਾਲ ਫਿਰ ਚਟਨੀ ਦਾ ਰੰਗ ਜਿਹੜਾ ਬਦਲ ਜਾਂਦਾ ਹੈ। ਤੇ ਬਰਫ਼ ਜਦੋਂ ਪਾਵਾਂਗੇ, ਠੰਡਾ ਪਾਣੀ ਪਾਵਾਂਗੇ ਨਾ ਤੇ ਉਹ ਜੱਗ ਨੂੰ ਜ਼ਿਆਦਾ ਗਰਮ ਨਹੀਂ ਹੋਣ ਦੇਗਾ। ਤੇ ਹੁਣ ਇਹ ਸਾਰੀਆਂ ਚੀਜ਼ਾਂ ਨੂੰ ਆਪਾਂ ਇਕੱਠਾ ਹੀ ਪੀਸ ਲੈਣਾ ਹੈ। ਤੇ ਪੀਸਣ ਤੋਂ ਬਾਅਦ ਇਹ ਵੇਖੋ ਜੀ, ਸਾਡੀ ਤਿੱਖੀ ਤੇ ਚਟਪਟੀ ਹਰੀ ਚਟਨੀ ਵੀ ਤਿਆਰ ਹੈ।
ਇਹਦੀ ਰੰਗਤ ਦੇਖੋ ਕਿੰਨਾ ਵਧੀਆ ਹਰਾ ਰੰਗ ਆਇਆ ਹੈ ਨਾ। ਤੇ ਇਹਦੀ ਕੰਸਿਸਟੈਂਸੀ ਵੀ ਦੇਖੋ, ਆਪਾਂ ਇੰਨੀ ਕੁ ਹੀ ਗਾੜੀ ਰੱਖਣੀ ਹੈ। ਤੇ ਪਤਲੀ ਪਸੰਦ ਹੈ ਤਾਂ ਥੋੜੀ ਜਿਹੀ ਪਤਲੀ ਕਰ ਸਕਦੇ ਹੋ ਪਾਣੀ ਪਾ ਕੇ, ਪਰ ਇਹੋ ਜਿਹੀ ਕੰਸਿਸਟੈਂਸੀ ਇਹਦੀ ਇੱਕਦਮ ਪਰਫੈਕਟ ਹੈ। ਤੇ ਇਦਾਂ ਦੀ ਵਧੀਆ ਜੀ ਤਿੱਖੀ ਤੇ ਚਟਪਟੀ ਚਟਨੀ ਨੂੰ ਬਣਾ ਕੇ ਤੁਸੀਂ ਪਕੌੜਿਆਂ ਨਾਲ ਖਾਓ, ਸਮੋਸਿਆਂ ਨਾਲ ਖਾਓ, ਪਰੌਂਠਿਆਂ ਨਾਲ ਵੀ ਖਾ ਸਕਦੇ ਹੋ, ਬਹੁਤ ਹੀ ਸਵਾਦ ਲੱਗਦੀ ਹੈ। ਤੇ ਇਸ ਚਟਨੀ ਨੂੰ ਬਣਾ ਕੇ ਨਾ ਤੁਸੀਂ 2 ਹਫ਼ਤੇ ਵਾਸਤੇ ਫ੍ਰਿਜ ਵਿੱਚ ਸਟੋਰ ਕਰਕੇ ਵੀ ਰੱਖ ਸਕਦੇ ਹੋ, ਕਿਉਂਕਿ ਮੈਂ ਇਹਦੇ ਵਿੱਚ ਪਿਆਜ਼ ਦੀ ਵਰਤੋਂ ਨਹੀਂ ਕੀਤੀ ਹੈ। ਤੇ ਜੇਕਰ ਤੁਸੀਂ 2 ਜਾਂ 3 ਦਿਨ ਵਾਸਤੇ ਬਣਾਣੀ ਹੈ ਨਾ, ਤੇ ਇਹਦੇ ਵਿੱਚ 1 ਪਿਆਜ਼ ਪਾ ਸਕਦੇ ਹੋ, ਤਾਂ ਵੀ ਬਹੁਤ ਹੀ ਸਵਾਦ ਲੱਗਦੀ ਹੈ। ਤੇ ਜੇਕਰ ਤੁਹਾਨੂੰ ਇਹ ਦੋਨਾਂ ਚਟਨੀਆਂ ਦੀ ਰੈਸਿਪੀ ਚੰਗੀ ਲੱਗੀ ਹੋਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਔਰ ਸ਼ੇਅਰ ਜ਼ਰੂਰ ਕਰਿਓ ਜੀ। ਧੰਨਵਾਦ। ਸਤਿ ਸ਼੍ਰੀ ਅਕਾਲ।